ਵੀ ਬਨਵਾ ਜੀਓ ਜੋ ਤੋ ਪ੍ਰੇਮ ਖਿਲ ਕਾ ਚਾਓ ਸਿਰ ਧਰ ਤਲੀ ਗਲੀ ਮੋਰੀਆਓ ਬੇਨਤੀ ਹੈ ਬੀਬੀਆਂ ਨੂੰ ਭੈਣਾਂ ਨੂੰ ਥੋੜਾ ਜਿਹਾ ਸੰਕੋਚ ਰੱਖੋ ਸਤਿਗੁਰ ਦੇ ਘਰ ਲਾਹ ਲੈਣ ਵਾਸਤੇ ਆਏ ਹਾਂ ਜੋ ਤੋ ਪ੍ਰੇਮ ਖਿਲਣ ਕਾ ਜਾਓ ਸਿਰ ਧਰ ਤਲੀ ਗਲੀ ਡੋਰੀ ਆਓ ਇਸ ਮਾਰਗ ਤੈ ਤਰੀ ਸਿਰ ਕੀਜੈ ਕਾਣ ਨਾ ਕੀਜੈ Thank you.
ਬਚਾਓ ਸਿਰ ਤਰਤਲੀ ਗਲੀ ਮੋਰੀ ਆਓ ਇੱਕ ਮਾਰਗ ਪੈਰ ਵਿੱਚ ਸਿਰ ਵਿੱਚ ਨਾ ਨਾ ਵੀਰ ਜੀ ਕਹਿੰਦੇ ਨੇ ਉਹੀ ਬੰਦੇ ਕਚਾਓ ਹੈ ਮਰੋ ਧਾਰ ਕੇ ਮਤ ਹਰ ਪੁੱਛੇ ਕੌਣ ਹੈ ਪਰਾ ਹਨਾਰੇ ਬਾਹਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਗਰੀਬ ਨਵਾਜ ਕਿਲੇ ਵਾਲੇ ਮਹਾਰਾਜ ਜੀਆਂ ਦੇ ਦਰਬਾਰ ਵਿੱਚ ਬਹਿ ਕੇ ਨਿੱਕੀ ਗੋਦ ਵਿੱਚ ਅੱਜ ਅਮਾਵਸ ਦਾ ਦਿਨ ਔਰ ਨਾਲ ਉਹ ਸਮਾਂ ਚੱਲ ਰਿਹਾ ਜਦੋਂ ਸ਼ਹੀਦਾਂ ਦੇ ਸਿਰਤਾਜ ਪੰਜਵ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਜਿਨ੍ਹਾਂ ਨੇ ਸਾਡੇ ਵਾਸਤੇ ਸੰਗਤ ਵਾਸਤੇ ਜਿਹੜੀ ਸਾਧ ਸੰਗਤ ਇਹਦੇ ਵਾਸਤੇ ਆਪਣਾ ਵਚਨ ਜਿਹੜਾ ਸੀ ਵੱਡਾ ਕੀਤਾ ਤੇ ਚਾਹੇ ਜਿੱਦਾਂ ਬੱਚੀ ਵੱਡਾ ਜਾਲਮ ਸੀ ਜਿੱਦਾਂ ਦਾ ਵੀ ਸੀ ਚੰਦੂ ਦੀਵਾਨ ਪਰਵਾਹ ਨਾ ਕਰਦਿਆਂ ਹੋਇਆ ਉਹਦੀ ਧੀ ਦਾ ਰਿਸ਼ਤਾ ਟੁੱਟਾਇਆ ਫਿਰ ਅੱਗੋਂ ਕੋਈ ਇਤਿਹਾਸ ਸੰਬੰਧ ਸੰਗਤ ਨੂੰ ਪਤਾ ਹੈ ਇਸ ਤਰ੍ਹਾਂ ਉਹਨੇ ਪਰੋਸਾ ਨੂੰ ਕਹਿ ਕੇ ਰਿਸ਼ਤਾ ਮੰਗਵਾਇਆ ਸਾਰਾ ਕੁਝ ਤੇ ਫਿਰ ਉਹ ਵਜਨ ਕੀਤਾ ਪਰੋਤਾ ਨੇ ਕਿਹਾ ਜਾ ਕੇ ਜੀ ਉਹਨਾਂ ਨਾਲ ਰਿਸ਼ਤਾ ਕਰ ਰਹੇ ਕਹਿੰਦੇ ਨੇ ਮੋਰੀ ਦੀ ਇੱਕ ਚੁਬਾਰੇ ਨੂੰ ਲਾ ਦਿੱਤੀ ਜਦੋਂ ਇਹ ਵਜਨ ਸਤਿਗੁਰਾਂ ਕੋਲ ਪਹੁੰਚਿਆ ਚੁਬਾਰੇ ਦੀ ਇੱਕ ਚੁਬਾਰੇ ਦੀ ਇੱਕ ਮੋਰੀ ਨੂੰ ਮੋਰੀ ਕਹਿੰਦੇ ਨੇ ਖੂਹ ਨੂੰ ਖੂਹ ਜਿਹੜਾ ਖੂਹ ਹੁੰਦਾ ਤੇ ਚੁਬਾਰਾ ਉੱਚਾ ਆਪਣੇ ਆਪ ਨੂੰ ਉੱਚਾ ਕੀਤਾ ਦੀਵਾਨ ਨੇ ਚੰਦੂ ਨੇ ਤੇ ਸਤਿਗੁਰਾਂ ਨੂੰ ਮੋਰੀ ਦੱਸੀ ਤੇ ਫਿਰ ਜਦੋਂ ਇਹ ਵਚਨ ਸਾਧ ਸੰਗਤ ਤੱਕ ਪਹੁੰਚਿਆ ਤੇ ਸਾਧ ਸੰਗਤ ਨੇ ਮਹਾਰਾਜ ਜੀ ਅੱਗੇ ਅਰਜ਼ੀ ਕੀਤੀ ਕਹਿੰਦੇ ਨੇ ਮਹਾਰਾਜ ਜੀ ਜੋ ਮਰਜ਼ੀ ਹੋ ਜਾਏ ਇਹਨੇ ਸਾਧ ਸੰਗਤ ਨੂੰ ਨੀਵਿਆਂ ਦੱਸਿਆ ਤੁਹਾਡੇ ਦਰਬਾਰ ਨੂੰ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਨੂੰ ਨੀਵਾਂ ਦੱਸਿਆ ਅਸੀਂ ਰਿਸ਼ਤਾ ਨਹੀਂ ਕਰਨਾ ਤੇ ਸਤਿਗੁਰਾਂ ਨੇ ਸੰਗਤ ਦਾ ਵਚਨ ਮੰਨ ਕੇ ਜੋ ਬੈਠੇ ਹੋਏ ਉਹ ਸਾਰੇ ਇਹ ਸਤਸੰਗਤ ਹੈ ਇਹਨਾਂ ਦਾ ਵਚਨ ਮੰਨ ਕੇ ਮਹਾਰਾਜ ਜੀ ਨੇ ਮੋੜ ਪੁੱਛਿਆ ਉੱਤੋਂ
रेत भी गर्म ते चंदू का सुभा भी गर्म, सारिया चीजा गर्म पर नेचर ठंडे हो गए। सतगुरु सच्चे पातशाह धन गुरु अर्जन देव जी लोह के उत्ते चौंकड़ा लगा के बह गए। अज वो देव चल रहे हैं, इतने भी 40 दिन का समागम होंगे, 40 दिन इतने 40 दिन श्री सुखमनी साहब माइया बीबिया भैन कर दिया ने, फिर आके कीर्तन भी होता है सतगुरों की याद के बीच उस कुर्बानी को याद करके। सो वो भी समा है, आओ रल मिल के इस समय को याद करिए, सतगुरों की दित्ती हुई कुर्बानी को शहादत को अपने मन च वसाइए और अपने मन को नीवें करिए। जो तो प्रेम खेलने का चाहो इस गल को सचिया करके दसिया, सिर धर तली गली मोरी आओ, सिखी निभाउणी औखी है, बड़ा औखा है सतगुरु के रस्ते से चलना, पर पीर जी ने साल की गैर ना छोड़ी है, साल की गैर नहीं छोड़नी चाहिए, जो होता रहे सो होता रहे, दुनिया की परवाह नहीं करनी चाहिए, बस इतना वचन। सानू Thank you.
तय समय के नौजवानों ने सिख नौजवान सन उन्होंने पंजवीं पातशाही सतगुरु के इस पुरब के उत्ते इस शहादत के उत्ते आख्या रल मिल के सारी संगत न जोड़े सिख ने वो लंगर लागे नाल जिदा इन्हों दिन शबीला लगदिया ने कहते वो भी गावे गुरमुख सिंह जी उन्हें सारे इकट्ठा किया एक दिन अपने साहब को मंग के कहते हैं जी असी लंगर लाना है क्योंकि साढ़े सतगुरु की बहुत वही कुरबानी है जिदे करके असी मरनों नहीं डरते सानू उन्होंने पूरने पाए थे इस करके असी उन्होंने अज के दिन याद करना तो एक दिन का सानू मौका दिता जाए वो गल पास हो गई माया इकट्ठी की थोड़ी थोड़ी सारे ने भाई गुरमुख सिंह ने करके रस्त लिया रस्त लिया गई धन गुरु ग्रंथ साहब सच्चे पातशाह का प्रकाश भी किया गया रंग सिंह कीर्तन भी करते सन ते लंगर की तैयारी भी हो चुकी और इन्नी उत्थे धुप और गर्मी इन्नी हो गई कि बंदियां को खलोता भी ना जाए गुरमुख सिंह ने आप लंगर की सेवा लै ली नाल सिख भरा सब उन्होंने जाके तवी के उत्ते प्रशादियों की सेवा लै ली इन्नी ज्यादा धुप्पे होवे मौसम चंगा तो सारे ही आ जाते हैं होवे मौसम ठीक तो फिर सारे ही सेवा कर्म भी दौड़ते हैं पर इन दिनों के धन ने माइया बीबिया भैन जड़िया तवी के लागे बह के सेवा कर दिया धन ने जड़िया सतगुरों के चरणों में बह के नाले वाहेगुरु वाहेगुरु वाहो वाहो का जाप जापदिया ने नाले सेवा कर दिया धन कमाई है उन्होंने इतनी गर्मी हो गई तो गुरमुख सिंह जरा आप तवी के लागे बह गया जो आप बह गया प्रशादे बता तो सिखा जेड़े नाल सब उन्होंने कही पै कहता वेखो डोलियो जनाब अज सतगुरु की बख्शिश सानू मिल रही है भावें गर्मी के रूप च मिल रही है वेखो डोलियो ना ते किसे दे आउट ना खोलियो देखता करो कि वाहो वाहो Thank you.
सेवा करो ते वाहो वाहो का जाप करो वो चौखरा करते सर अभी वाहो वाहो कहने फिर कहता एक बचन जरूर रखियो यह ना वेखियो फलाना सेवा करता तो दूजा नहीं करता किसी के अवगन ना वेखियो फलाना इस तरह करता तो दूजा इस तरह नहीं करता क्योंकि किसी का अवगन वेख्या वो अपने प्रवेश करता किसी का गुण वेखिए तो गुण प्राप्ति हो जाएगी भाई गुरमुख सिंह इस तरह करता नाले चार सूबे के जल पानी की सेवा करता है ते मन में जलाल वो समय याद होता है सतगुरां दा ते गर्मी लगती हुई नहीं क्यों क्योंकि वो समय याद होता है जदों सतगुरु ने साडे वास्ते इस समय तत्ती लोह दित्ती पंजाब फिरदा है काम करी जांदा है इन्हें चिर नूं एक अंग्रेज अफसर जिहड़ा सी ना उत्थे पहुंचे अंग्रेज अफसर उत्थे पहुंचिया वेख्या उहनूं नहीं सी पता इन्हां गल्लां दा क्योंकि ये जड़िया गल् ने ये जड़े वचन ने अल्लाह ने निंदा सुनी ना
अपने गुरु की हदक हुंदी सुनी ते फिर अंग्रेज नूं बांह फड़ के तत्ती लोह दे लागे लै गया। इहदा खलोजा इत्थे ओह खलोता कहिंदा अंग्रेज लागे ना खलोवे, दूर दूर तक वो लोह जिहड़ी सी छेद मार गई। वो कहिंदा खलो के ते विखा, कहिंदा इहदे लागे खलोता नहीं जांदा। तूं कहिंदा बह गए सन, किदां बह गए सन, किवें कोई इहदे उत्ते बह सकदा है। गुरमुख सिंह ने कहा एक मिनट, अंग्रेज वेखदा ही सी, छाल मारी प्रशादे परे करके लोह दे उत्ते चौंकड़ा मार बोले Thank you.
ਗੱਲਾਂ ਕਰਦਾ ਹੌਲੀ ਹੌਲੀ, ਮਨ ਜਿਹੜਾ ਸੀ ਉਹ ਭੇਜਦਾ ਗਿਆ। ਜਿਹੜੇ ਲਾਗੇ ਬੈਠੇ ਸਨ ਸਿੱਖ, ਉਹਨਾਂ ਨੇ ਦੌੜ ਕੇ ਭਾਈ ਗੁਰਮਤ ਸਿੰਘ ਨੂੰ ਤਵੀ ਦੇ ਉੱਤੋਂ ਚੁੱਕ ਲਿਆ। ਜਦੋਂ ਚੁੱਕਿਆ ਤੇ ਵੇਖਿਆ ਕਿ ਜਿਹੜੀ ਬੱਤੀ ਪਾਈ ਹੋਈ ਸੀ ਅੱਗ ਉਹਦੇ ਤੱਕ ਵੀ ਨਾ, ਸੇਕ ਉਹਦੇ ਤੱਕ ਵੀ ਨਾ ਪਹੁੰਚਿਆ। ਇਸੇ ਤਰ੍ਹਾਂ ਹੀ ਸੰਗਤਿਆਂ ਦੀ ਲਾਭ ਸਿੱਧੀ ਦਾ ਕਈ ਵੀ ਵਚਨ ਸੁਣਾਇਆ ਹਜ਼ੂਰ ਪੀਰ ਨੂੰ। ਆਏ ਕਿਲੇ ਵਾਲੇ ਮਹਾਰਾਜ ਜੀਆਂ ਦੇ ਆਦਮ ਸੇਵਕ ਤੇ ਨਸ਼ਹਿਰਾ ਸਾਹਿਬ ਦਾ ਵਚਨ, ਮਹਾਰਾਜ ਕਿਲੇ ਵਾਲੇ ਸੱਚੇ ਪਾਤਸ਼ਾਹ ਉੱਥੇ ਹਜ਼ੂਰ ਗਰੀਬ ਨਵਾਜ ਵਿਰਾਜਮਾਨ ਤੇ ਮਸਤੀ ਦੀ ਕਾਰ ਵਿੱਚ ਗਿਆਨੀ ਲਾਭ ਸਿੰਘ ਕੀ ਕੀਤਾ ਵੇਖਿਆ, ਜਿੱਥੇ ਚੌਂਕ ਹੈ ਉੱਥੇ ਥੋੜਾ ਥੋੜਾ ਬਾਲਣ ਲਾਗੇ ਲਾਗੇ ਸੁੱਕਾ ਹੋਇਆ ਸੀ ਉਹ ਇਕੱਠਾ ਕਰ ਲਿਆ, ਵਾਹਵਾ ਢੇਰੀ ਲਾ ਲਈ, ਜਿੱਥੋਂ ਕੁਝ ਮਿਲਿਆ ਉਹ ਲੈ ਲਿਆ। ਤੇ ਮਨ ਵਿੱਚ ਇਹ ਸੀ ਕਿ ਜਿਹਨਾਂ ਨੂੰ ਨਹੀਂ ਪਛਾਣ ਉਹਨਾਂ ਨੂੰ ਅੱਜ ਪਛਾਣ ਕਰਾਉਣੀ ਹੈ ਕਿ ਮਹਾਰਾਜ ਜੀ ਕਿਲੇ ਵਾਲੇ ਸੱਚੇ ਪਾਤਸ਼ਾਹ ਕੀ ਸ਼ਕਤ ਹੈ। ਉਹ ਬਚਨ ਨੂੰ ਸਿੱਧ ਕਰਕੇ ਵਿਖਾਲਾ ਕਿਹੜਾ ਜਲ ਨਹੀਂ ਡੁੱਬੈ ਤਾਂ ਸਿਕਰ ਨਹੀਂ ਲੇਵੈ, ਭਾਹੇ ਨਾ ਸਾਕੇ ਜਾਲੇ ਗੁਰ ਕਾ ਬਚਨ ਵਸੈ। ਜਿਹਦੇ ਅੰਦਰ ਗੁਰੂ ਦਾ ਬਚਨ ਵੱਸਦਾ ਹੈ ਉਹਨੂੰ ਅੱਗ ਕੁਝ ਨਹੀਂ ਕਹਿੰਦੀ। ਇਸ ਗੱਲ ਦਾ ਵਿਹਾਰ ਲੱਗਾ ਹੋਇਆ ਤੇ ਫਿਰ ਉੱਥੇ ਬਾਲਣ ਇਕੱਠਾ ਕਰਕੇ ਚੌਂਕ ਦੇ ਵਿੱਚ ਤੇ ਕਹਿੰਦੇ ਨੇ ਅੱਗ ਲਾ ਦਿੱਤੀ। ਅੱਗ ਲਾਈ ਤੇ ਭਾਂਬੜ ਮੱਚ ਗਿਆ, ਭਾਂਬੜ ਮੱਚਿਆ ਤੇ ਆਸਣ ਜਿਹੜਾ ਮਹਾਰਾਜ ਨੇ ਸਾਨੂੰ ਦਿੱਤਾ ਹੋਇਆ ਇਹ ਆਸਣ ਲੈ ਕੇ ਤੇ ਛਾਲ ਮਾਰੀ ਵਿੱਚ ਤੇ ਚੌਂਕੜਾ ਲਾ ਕੇ ਆਸਣ ਤੇ ਬੈਠ ਗਿਆ। ਬਾਅਦ ਕੋਈ ਵੇਖਦਾ ਸੀ ਉਹਨੇ ਵੇਖਿਆ ਮਸਤਾਨਾ ਜਿਹੜਾ ਉਹ ਸੜ ਗਿਆ, ਦਵਾ ਦਵ ਉਹਨਾਂ ਨੇ ਜਾ ਕੇ ਛੇਤੀ ਨਾਲ ਭੱਜ ਦੌੜ ਕੀਤੀ ਮਹਾਰਾਜ ਤੱਕ ਸਲਾਹ ਪਹੁੰਚ ਗਿਆ ਕਿ ਮਹਾਰਾਜ ਜੀ ਉਹ ਮਸਤਾਨੇ ਨੇ ਆ ਕੇ ਛਾਲ ਮਾਰੀ। ਮਹਾਰਾਜ ਕਹਿੰਦੇ ਨੇ ਕੋਈ ਗੱਲ ਨੀ, ਪਤੰਗੇ ਵੀ ਕਦੀ ਸੜੇ ਨੇ ਤੇ ਮਹਾਰਾਜ ਜੀ ਬਖਸ਼ਿਸ਼ ਕੀਤੀ ਸੰਗਤਾਂ ਨੇ। ਉਸੇ ਵੇਲੇ ਜਿਹੜੇ ਉੱਥੇ ਲਾਗੇ ਚਾਗੇ ਸਨ ਉਹਨਾਂ ਨੇ ਬਾਲਣ ਖਿੱਚ ਲਿਆ, ਅੱਗ ਬੁਝਾ ਦਿੱਤੀ, ਅੱਗ ਬੁਝਾ ਦਿੱਤੀ, ਬਾਲਣ ਖਿੱਚ ਲਿਆ ਤੇ ਵਿੱਚੋਂ ਆਸਣ ਚੁੱਕ ਕੇ ਬਾਹਰ ਤੁਰੇ ਹੁੰਦੇ। ਆ ਜਿਹੜੀ ਅੱਗ ਸੀ ਉਹ ਆਸਣ ਤੱਕ ਵੀ ਨਾ ਪਹੁੰਚੀ। ਉਸ ਵਜ੍ਹਾ ਤੋਂ ਸਿਰ ਦਿੱਤਾ ਕਿ ਜਲ ਨਹੀਂ ਡੁੱਬੈ ਦਸਕਰ ਨਹੀਂ ਲੈਵੈ, ਭਾਹੇ ਨਾ ਸਾਕੈ ਜਲ। ਸੋ ਇਸ ਕਰਕੇ ਭਾਈ ਸਾਹਿਬ ਸੰਗਤ ਜੀਓ ਇਹ ਸਮਾਂ
ਇਹ ਵਕਤ ਜਿਹੜਾ ਇੱਥੇ ਇਹਨਾਂ ਦਿਨਾਂ ਦੇ ਵਿੱਚ ਸਾਧ ਸੰਗਤ ਆ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਦੇ ਨੇ, ਧੰਨ ਨੇ, ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਉਦਮ ਦਿੰਦੇ ਨੇ। ਸੋ ਭਾਈ ਮਹਾਰਾਜ ਜੀ ਨਾਲ ਪ੍ਰੀਤ ਲਾਈਏ, ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ, ਸਦਾ ਸਾਡੇ ਸਿਰ ਤੇ ਹੱਥ ਰੱਖਦੇ ਨੇ। ਅੱਜ ਸੰਤ ਬਾਣੀ ਜਿਹੜਾ ਚੈਨਲ ਹੈ ਉਹਦੇ ਵੱਲੋਂ ਇੱਥੇ ਨਾਲ ਲਾਈਵ ਵੀ ਕਰਦੇ ਨੇ। ਇੱਥੇ ਸਤਿਗੁਰ ਬਖਸ਼ਿਸ਼ ਕੀਤੀ ਹੈ ਕਿ ਮਹਾਰਾਜ ਜੀ ਦੀ ਕੁਦਰਤ ਸਾਰੀ ਦੁਨੀਆ ਤੱਕ ਪਹੁੰਚੇ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚੇ, ਤੇ ਇਹ ਨਾਲ ਆਏ ਨੇ। ਹੋਰ ਵੀ ਸਤਿਗੁਰ ਬਖਸ਼ਿਸ਼ ਕਰਦੀ, ਜਿੱਥੇ ਜਿੱਥੇ ਵੀ ਸਮਾਗਮ ਹੋਣਗੇ ਉੱਥੇ ਜਾ ਕੇ ਲਾਈਵ ਕਰਦੇ। ਸੋ ਸਾਧ ਸੰਗਤ ਦਾ ਸਿਰ ਤੇ ਹੱਥ ਰਵੇ, ਮਹਾਰਾਜ ਬਖਸ਼ਿਸ਼ ਕਰ, ਕਿਰਪਾ ਕਰ, ਸਾਨੂੰ ਚਰਨਾਂ ਦੀ ਪ੍ਰੀਤ ਪ੍ਰੀਤ ਭਰੋਸਾ ਤੇ ਰਹਿਤ ਰੱਖਣ ਦਾ ਬਲ ਬਖਸ਼ਣ। ਇਹੀ ਸਾਡੇ ਵੱਲੋਂ ਅਰਜ਼ਾ ਹੈ ਭਾਈ। ਜਿੱਦਾਂ ਭਾਈ ਗੁਰਮੁਖ ਸਿੰਘ ਜੀ ਮਹਾਰਾਜ ਨੇ ਲਾਜਪਤ ਰੱਖੀ, ਇਸੇ ਤਰ੍ਹਾਂ ਹੀ ਅੱਜ ਦੇ ਸਮੇਂ ਦੇ ਵਿੱਚ ਵੀ ਸਤਿਗੁਰੂ ਰੱਖਦੇ ਨੇ। ਸ਼ਰਤ ਇਹ ਆ ਕਿ ਗੁਰੂ ਨਾਲ ਕੋਈ ਪ੍ਰੀਤ ਕਰੇ ਦਿਲੋਂ, ਅੰਦਰੋਂ ਮੂੰਹ ਦੀ ਪ੍ਰੀਤੀ ਨਾ ਹੋਵੇ, ਮਨ ਨਹੀਂ ਪ੍ਰੀਤ, ਮੁੱਖੋਂ ਕੱਢ ਲਾਵਤ ਵਾਲਾ ਹਿਸਾਬ ਨਾ ਹੋਵੇ। ਸੋ ਸਾਡੇ ਵੱਲੋਂ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਸੰਤ ਬਲਕਾਰ ਸਿੰਘ ਜੀ ਜਲੰਧਰ ਤੋਂ ਆਏ ਨੇ, ਜਿਹਨਾਂ ਨੇ ਸਤਿਗੁਰਾਂ ਦੇ ਬਚਨ ਸੁਣਾ ਕੇ ਸਾਧ ਸੰਗਤ ਨੂੰ ਕਿਰਤਾਰਥ ਕਰਨਾ ਹੈ, ਜਿਹਨਾਂ ਨੇ ਬਹੁਤ ਜ਼ਿਆਦਾ ਗਰੀਬ ਨਵਾਜ਼ੀਆਂ ਕੋਲੋਂ ਲਿਆ ਤੇ ਸਾਨੂੰ ਧੋ ਕੇ ਦਰਸ਼ਨ ਕਰਕੇ ਇਹ ਬਖਸ਼ਿਸ਼ਾਂ ਲਈਆਂ ਨੇ। ਉਹ ਹੁਣ ਬਖਸ਼ਿਸ਼ ਕਰਨਗੇ ਸੰਗਤ ਤੇ ਬਾਣੀ ਦਾ, ਨਾਮ ਦਾ ਤੇ ਸਤਿਗੁਰਾਂ ਦੇ ਬਚਨਾਂ ਦਾ ਰਹਿਤ ਮਰਿਆਦਾ ਦਾ ਛੱਕਾ ਦੇਣਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਭ ਸੰਗਤ ਜਿਹੜੀ ਹੈ ਜਿਹਨਾਂ ਦੀ ਰਸਨਾ ਅਜੇ ਤੱਕ ਨਹੀਂ ਧਾਰਨਾ ਵਿੱਚ ਬੋਲ ਸਕੀਆਂ, ਨਹੀਂ ਕਿਸੇ ਨੇ ਬਜਟ ਕੀਤਾ, ਹੁਣ ਕੱਜ ਕੇ ਬੁਲਾਇਓ ਜੀ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਗੁਰਮਤਿ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।